सारे पासे ओ शोर आएगा जदों तड़के लगणगे पंजाब दे सुपर शेफ छाएगा। बिल्कुल जी, शोर आएगा सारे पासे ओ, क्योंकि आ गया है जी पंजाब दे सुपर शेफ सीजन 7। मैं हाँ जी तुहाडे सारिआं दी अपनी सायरा ते लेके आ गई हां जी जायकिआं दा इह स्वादिष्ट सफर, जिथे असी परखांगे टेस्ट तड़के ते चैलेंज नूं, क्योंकि आ गया है जी जायकिआं दा हेवन पंजाब दे सुपर शेफ सीजन 7। स्मार्ट होम पार्टनर ने हायर इंस्पायर्ड लिविंग, बासमती राइस पार्टनर ने इंडिया गेट, बासमती राइस से नो कॉम्प्रोमाइज, मेयोनीज एंड केचप पार्टनर ने क्रेमिका फूड्स, द टेस्ट यू नो द टेस्ट यू लव। साडे कुकिंग ऑयल पार्टनर ने फॉर्च्यून कच्ची घानी शुद्ध सरसों दा तेल, स्वाद ते शुद्धता दी अटूट परंपरा। स्नैक्स पार्टनर ने प्रिया गोल्ड मारी लाइट बिस्किट, सबका मारी एक। Borosil, prepare, cook, serve with Borosil, performs beautifully. Even partner ne Allied College of Hospitality, Culinary Arts and Management. Dosto, taste diye journey shuru hui Punjab de Super Chef Season 1 to. Har season de vich sanu zaikebaz milde gaye te hun assi pahunch gaye ji shandar Season 7 de vich. Is season de vich vi aayi haan sanu har sheher to khoob sari entries te कुछ शॉर्ट लिस्टेड एंट्रीज आज तो सीजन 7 दा हिस्सा बन जानगी। बस करना असी ए है कि आज तो उना दी रेसिपीज दा तड़क्यां दा जायक्यां दा मजा चुकना है जी। टेस्टी तड़का ते खाने च फब्बत, यूनिक डिश ते हत्था च लज्जत, बस यही है जी मकसद साडे शो दा। ते असी कर रहे हां जी ओस दी पाल, जिस दे विच होण ए सारे गुण, ते इस पाल दे विच जो देणगे साडा साथ, ओने दुनिया ते छाया है जिन्हां दे हत्था दा स्वाद, नमक शमक दे नाल जिस नूं करदी है पूरी दुनिया यार। गल्लां उन्हां दीआं हुंदीआं ने सिद्धियां, पर डिश हुंदी है अनोखी, ओने द किंग ऑफ टेस्ट हरपाल सिंह सोखी। सत श्री अकाल दोस्तों, मैं जी तुहाडा अपना शेफ हरपाल सिंह सोखी एक बार फिर लैके आ गया पंजाब दे सुपर शेफ सीजन 7। ते भाई सीजन 7 चे स्वाद दे सफर चे मेरे नाल बने रहो, इत्थे असी स्वाद चखांगे, नाल पावांगे मस्ती वाला खप, ते कंटेस्टेंट जड़े करनगे साडे कंपटीशन दा लेवल अप, ते मेरे नाल बने रहो, स्वाद मैं चखांगा, तुहानू वी दसांगा, एकदम मज़ेदार किस्से सुनावांगा, ते जी साडे नाल हो जाओ तैयार देखन लई पंजाब दे सुपर शेफ सीजन 7। दोस्तों, सब ते स्वाद ते जायकियां दा अनोखा रंग छालनी तैयार है, क्योंकि पंजाब दे वक्खो वक्खरे शहरां तो आ रहे ने जी टैलेंटेड जायकेबाज पंजाब दी सब तो वड्डी कलनरी जंग दे। आज आ रहे ने जी जरकपुर तो सोनिया जी। सत श्री अकाल, मेरा नाम है सोनिया, मैं जरकपुर तो बिलोंग करदी हां। खाना बनाना ते बना के होरां नूं खिलाना मैनूं बहुत चंगा लगदा है। कुकिंग दा शौक मैनूं बचपन तो ही सी, जदों मेरी मदर कुछ बनांदे सी ते मैं नाल जाके उहनां दे वेखदी सी ते सिखदी सी, ते हुण मैनूं होर चीज़ां नाल एक्सपैरिमेंट करके नवी डिश बनाउण दी मेरी जो है होबी है वो मैं करदी हाँ। पंजाब दे सुपर शेफ नूं मैं सीजन 1 तो फॉलो करदी आ रही हाँ, ते अज सीजन 7 विच मैनूं पार्टिसिपेट करन दा मौका मिलिया है, ते मैं सिलेक्ट हो गई हाँ, ते मैं आज बहुत खुश हाँ। आज दी जो साड़ी डिश है वो एक सरप्राइज रेसिपी है, वो मैं हले रिवील नहीं करांगी, मैं शेफ दा वेट कर रही हाँ। शेफ हरपाल सिंह सोखी जी किसी भी वेले साड़ी कर आ सकते ने, ते मैं अपनी रेसिपी नाल उन्हां नूं इंप्रेस करांगी। ਮੈਨੂੰ ਆਪਣੇ ਤੇ ਆਪਣੀ ਕੁਕਿੰਗ ਤੇ ਪੂਰਾ ਭਰੋਸਾ ਹੈ, ਮੈਂ ਆਪਣੀ ਕੁਕਿੰਗ ਰਾਹੀਂ ਸਭ ਦਾ ਦਿਲ ਵੀ ਜਿੱਤਾਂਗੀ ਤੇ ਗ੍ਰੈਂਡ ਫਿਨਾਲੇ ਵਿੱਚ ਜ਼ਰੂਰ ਪਹੁੰਚਾਂਗੀ।
दाल पनीर या पुलाव, सब नु देख के तो सिखाओगी जस्ट लुकिंग लाइक अ वाओ। ब्यूटीफुल ते वाव किचन दे विच असी पहुंच गए हैं। साडे नाल ने सोनिया जी एंड द किंग ऑफ टेस्ट शेफ हरपाल सोखी। हेलो हेलो सारा जी, की हाल चाल? बहुत हैप्पी टू सी यू हियर। है जी, बड़ा मजा आ रहा। सीजन 7 शुरू हो गया जी हुन, राइट? बिल्कुल शेफ जी, मैं क्या की वाओ लुकिंग कुछ किचन है गी, बिल्कुल, है ना? बिल्कुल है जी। थैंक यू सो मच। ए सोनिया जी ते कमाल है ना, इनका किचन एकदम बड़ा मजेदार है। थैंक यू सोनिया जी, थैंक यू सो मच जी। काजू दी सुनी, बादाम मतलब आलमंड्स दी सुनी, राइट? ये नमकीन दी पहली बार मैं सुन रहा। पहली बार शायद, पर नमकीन होगी ना, आई थिंक बर्फी नमकीन होगी। नहीं नहीं, बर्फी मीठी ही होनी है। मीठी डेजर्ट है? हाँ जी। क्या बात है जी, बर्फी मीठी तो सोनिया जी भी मीठे, वाह है ना, वो ना आएगा मजा। जे सोनिया जी ये पसंद आ गई ना मेनू, हाँ जी, तो मैं कहना पंजाब च अगली बार सारे त्योहार मिठाई दी दुकाना से दिखेगी। वाह वाह वाह, क्या बात है। बाडी कलाकारी उन्हें इस कढ़ाई से दिखेगी। हां जी सर, जरूर दिखेगी। शुरू करिए फिर। हां जी सर, शुरू करिए। शेफ असी शुरू करेंगे। असी ऑडियंस तो दस्ते देता है कि इस किचन दे विच आज बनना की है, पर थोड़ी जा इंतजार तो अनुसार अनु करना पड़े क्योंकि छोटी ही ब्रेक दा वेला है। तुसी किधर जाए हो, मिलते हैं जी ब्रेक तो बाद। ए है जी दाइकियां दा हेवन, तुसी देख रहे हो जी पंजाब दे सुपर शेफ सीजन 7। ऑलराइट, सो असी आ गए जी सोनिया जी दी किचन दे विच, ते सोनिया जी नाउ इट्स टाइम कि तुसी पकाओ नमकीन बर्फी। बर्फी, वाह। सो सोनिया जी तुसी शुरू करो जी, शेफ नाल गल्लाबातें सिखाते रहोगे, राइट? मैं तो बहुत एक्साइटेड है जी, देखन जी नमकीन। अच्छा नमकीन केड़ा पाओगे? नमकीन सर असी पावांगे सेव। सेव, लेट्स सेव दिस फॉर द डे। अरे एकदम शुरू करिए एकदम। ऑलराइट, सेव एक्साइटिंग। उस तरह असी फक्का मार दे रहे ने, इना दे मिट्टी दा फक्का मारेंगे। वाह, लेट्स डू इट। अ लाइटर ते बड़ा चुन के लिया दा सोनिया जी, इथे हैं दूजे मूल को लिया दा, इथे इन्नी दूरों मतलब पंजाब च चल रहे हो, पंजाब दे सुपर शेफ आ दे। हां जी सर, वही तो। चलो जी सर, सब तो पहले असी पाओगे रिच की। अच्छा लाओ जी, देसी घी पाओ पाओ एकदम। वो एक ये कहावत होंगी ना घ्यो दी, जड़ा खाना टेस्टी बना देता है। हाँ जी, वो केड़ी कहावत है? वो वैसे ही कहते ने कि माँ दिया गाला घ्यो दिया नाला। अच्छा वाह, माँ दिया गाला, नवी कहानी है, माँ दिया गाला घ्यो दिया नाला। वाह जी वाह, क्यों होंगे लग दिया नहीं? वाह लग दिया नहीं है एकदम, मतलब वधिया साडी सेहत लई होंगी, चंगा बनाउंदिया ने। सर हुण असी नु मेल्ट कर लेंगे। तो वो भी है ना, खाने से भी वो कहावत हैगी है, मैं चेते आ गई हूँ। दस्यो, जो काम ना करे माँ प्यो वो काम करे क्यों। चलो जी वाह। सारा जी मैं यूज कर दिया हायर द रेफ्रिजरेटर। क्या बात है, दूध लेके आई। श्योर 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 शेफ, मैं इतनी दसना चाहनी हूँ कि बहुत चंगा रेफ्रिजरेटर है, तो हानू सारे नु भी दसना चाहनी है कि ए है जी इंडिया द फर्स्ट बॉटम माउंटेड रेफ्रिजरेटर, जिदे विच 90% चुकना ही नहीं पैंदा। ए बने भारत दे विच ते भारत दे लई। ना ही इस दे विच है 8-in-1 कन्वर्टेबल मोड, आल्सो 2x बिगर वेट बॉक्स एंड अ सेपरेट फ्रूट बॉक्स। वाह ऑलराइट, क्या बात है, दूध आ गया जी। हां जी, ये सी दूध पा लिया इदे च। ये मैं पहली बार देखिया दूध ते क्यों, दूध नु भी इस तरह मतलब पहले उबाले जांदा सुनिया सी मैं, क्यों च पकाया जा रहा है? फ्राई हो रहा है दूध। वाओ,
ਅੱਛਾ ਸਾਇਰਾ ਤੂੰ ਮਤਲਬ ਕਿਚਨ ਚ ਕੁਝ ਸਿੱਖਿਆ ਕਿ ਨਹੀਂ ਹਲੇ ਤਾਈ ਮੈਂ ਸਭ ਨੂੰ ਦੱਸਦਾ ਹਾਂ ਕਿ ਪਿਛਲੇ ਸੀਜ਼ਨ ਦੇ ਵਿੱਚ ਪੰਜਾਬ ਦੇ ਸੁਪਰ ਸ਼ੈਫ ਦੇ ਵਿੱਚ ਸ਼ੈਫ ਨੇ ਮੈਨੂੰ ਬਹੁਤ ਟੀਜ਼ ਕੀਤਾ ਕਿ ਸਾਇਰਾ ਤੈਨੂੰ ਸਿਰਫ ਤੇ ਸਿਰਫ ਪਾਣੀ ਉਬਾਲਣਾ ਆਉਂਦਾ ਹੈ ਇਸ ਵਾਰ ਮੈਂ ਥੋੜੀ ਜਿਹੀ ਤਰੱਕੀ ਕਰਕੇ ਆਈ ਕੀ ਕੀ ਕਰ ਲਿਆ ਤੂੰ ਉਸ ਪਾਣੀ ਦੇ ਵਿੱਚ ਹੁਣ ਮੈਂ ਪਾਸਤਾ ਵੀ ਉਬਾਲ ਲੈਣੀ ਆ ਸੁਣ ਲਓ ਜੀ ਸਾਰਿਆਂ ਨੂੰ अपने स्वाद चलो जी एक दो चम्मच चीनी पै गई जी लो मैं मिक्स कर देना हां जी हां जी दिखाई गई कंटेस्टेंट द्वारा ਮੈਨੂੰ ਉਮੀਦ ਹੈ ਕਿ ਸਾਰੇ ਘਰ ਬਣਾਉਣਗੇ ਤੇ ਮੈਨੂੰ ਤਾਂ ਲੱਗਦਾ ਜੇ ਸਵਾਦ ਹੋਈ ਤਾਂ ਤੇ ਦੁਕਾਨਾਂ 'ਚ ਵੀ ਵਿਕ ਜਾਏਗੀ ਜੀ ਨਮਕੀਨ ਵਾਲੀ ਬਰਫੀ ਸੋਨੀਆ ਦੀ ਨਮਕੀਨ ਵਾਲੀ ਬਰਫੀ ਆਹ ਹਾ ਹਾ ਨਾਮ ਮੈਂ ਦੇਤਾ ਜੀ ਥੈਂਕ ਯੂ ਸਰ ਚਲੋ ਜੀ ਹੁਣ ਅਸੀਂ ਪਾਉਂਗੇ ਮਿਲਕ ਪਾਊਡਰ ਲਓ ਜੀ ਇਹਨੂੰ ਸਰ ਮਿਕਸ ਕਰੋਗੇ ਤੁਸੀਂ ਹਾਂ ਜੀ ਲਓ ਜੀ ਲੰਪਸ ਪੈਨ ਜਾਨ ਲਓ ਜੀ ਮਿਕਸ ਕਰ ਲੈਣੇ ਹਾਂ ਜੀ ਇਸ ਲਈ ਥੋੜਾ ਧਿਆਨ ਰੱਖਣਾ ਪੈਣਾ ਇਹ ਦੋ ਕੰਮ ਕਰ ਰਿਹਾ ਜੀ ਇੱਥੇ ਜੋ ਮੇਰਾ ਅੰਦਾਜ਼ ਹੈ ਇੱਕ ਤੇ ਦੁੱਧ ਨੂੰ ਗਾੜਾ ਕਰ ਰਿਹਾ ਤੇ ਖੋਏ ਦਾ ਆਲਟਰਨੇਟਿਵ ਹੈ ਸਾਰਾ ਤੈਨੂੰ ਸਟਰ ਕਰਨਾ ਹੁੰਦਾ ਹੈ ਹਾਂਜੀ ਇਹ ਮੈਂ ਕਰ ਸਕਦਾ ਹਾਂ ਜਰਾ ਮੈਂ ਚੈੱਕ ਕਰ ਲਾਂ ਕਿਸ ਤਰ੍ਹਾਂ ਦਿਖਾ ਲਾ ਵਾਹ ਕੋਈ ਸੋਹਣੀ ਫਿਲਮ ਬਣ ਰਹੀ ਹੈ ਇਸ ਤਰ੍ਹਾਂ ਲੱਗਦਾ ਹੈ ਮੈਨੂੰ ਤੇ ਗਾਣਾ ਚੱਲ ਰਿਹਾ ਨਾਲ ਟੈਂ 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 ਮੈਂ ਤੇਰੀ ਹੱਥਾਂ ਦੀ ਬਰਫੀ ਸਮਥਿੰਗ ਲਾਈਕ ਦੈਟ ਪਿੱਛੇ ਚੱਲ ਰਿਹਾ ਇਨ ਦਾ ਬੈਕ ਉਹ ਗਾਣੇ ਦੇ ਜੋ ਤੁਸੀਂ ਐਕਸਪਰਟ ਹੈਗੋ ਉਹ ਗਾਣਾ ਕੱਢਣਾ ਪਏਗਾ ਤੁਹਾਨੂੰ ਸਾਰਾ ਜੀ ਹਾਂ ਬਿਲਕੁਲ ਘਰ ਕੀ ਵੀ ਤੁਹਾਨੂੰ ਕੱਢਣਾ ਪਏਗਾ ਡਨ ਸ਼ੈਫ ਇਸ ਨਾਲ ਵਾਲਾ ਗਾਣਾ ਕੋਈ ਮੈਂ ਸੋਚਦੀ ਹਾਂ ਉਹਨਾਂ ਦੇ ਜਦੋਂ ਤੱਕ ਰੈਸਿਪੀ ਬਣ ਸ਼ੁਰੂ ਕਰੋ ਹੱਥਾਂ ਦਾ ਇਹ ਜਾਦੂ ਦਿਲਾਂ ਤੇ ਛਾ ਜਾਂਦਾ ਏ ਸਵਾਦ ਦਾ ਇਹ ਹੁਨੇ ਮਨਾਂ ਨੂੰ ਪਾ ਜਾਂਦਾ ਏ ਸਵਾਦ ਪਰੇ ਜਿਸ ਤਰ੍ਹਾਂ ਘਿਓ ਮਿਲਕ ਪਾਊਡਰ 'ਚ ਥੋੜ੍ਹਾ ਜਿਹਾ ਆਟੇ ਵਰਗੂ ਗੁੰਨ ਲਿਆ ਦੁੱਧ 'ਚ ਪਾ ਲਓ ਅਤੇ ਉਹੀ ਕੰਮ ਕਰ ਲਏਗਾ ਖੋਏ ਵਾਲਾ ਠੀਕ ਹੈ ਜੀ ਇੱਕਦਮ ਇਹ ਉਹੀ ਵਾਲਾ ਕੰਮ ਹੋਇਆ ਬਿਲਕੁਲ ਦੇਸੀ ਤਰੀਕੇ ਨਾਲ ਅਤੇ ਮੇਰਾ ਮਤਲਬ ਸਾਡੇ ਸ਼ੋਅ ਦਾ ਮਕਸਦ ਇਹੀ ਹੈ ਸਾਰਾ ਬਹੁਤ ਜਨਾਨੀਆਂ ਜਿਹੜੀਆਂ ਹਾਊਸਹੋਲਡ 'ਚ ਕੰਮ ਕਰਦੇ ਨੇ ਬਹੁਤ ਵਧੀਆ ਵਧੀਆ ਕੰਮ ਕਰਦੇ ਕਈ ਵਾਰ ਉਹਨਾਂ ਨੂੰ ਟੈਕਨੀਕ ਠੀਕ ਤਰ੍ਹਾਂ ਪਤਾ ਨਹੀਂ ਬਟ ਸਾਲੋ ਸਾਲ ਬਹੁਤ ਵਧੀਆ ਖਾਣਾ ਬਣਾਇਆ ਹੁੰਦਾ ਉਹਨਾਂ ਨੇ ਹੈ ਨਾ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਆਈਏ ਅੱਜ ਸਾਡੇ ਨਾਲ ਸੋਨੀਆ ਜੀ ਹੈ ਇਹਦੇ ਵਿੱਚ ਤੁਹਾਨੂੰ ਕੋਈ ਪ੍ਰੋਫੈਸ਼ਨਲ ਹੋਣ ਦੀ ਜ਼ਰੂਰਤ ਨਹੀਂ ਹੈ ਪੰਜਾਬ ਦੇ ਸੁਪਰ ਸ਼ੈਫ ਤੁਹਾਨੂੰ ਮੌਕਾ ਦਿੰਦਾ ਹੈ ਜੀ ਇਸ ਮੰਚ ਤੇ ਆਣ ਦਾ ਤੇ ਆਪਣੀ ਕਲਾ ਦਿਖਾਉਣ ਦਾ ਕੀ ਬਾਤ ਵਾਹ ਜੀ ਵਾਹ ਕੀ ਬਾਤ ਹੈ ਬੈਸ ਹੈ ਇਹ ਗੱਲ ਬਣ ਗਈ ਜੀ ਉਹਨੇ ਅੱਜ ਇਸ ਪਾਵਾਂਗੀ ਇਲਾਇਚੀ ਪਾਊਡਰ ਸ਼ੈਫ ਆਰ ਯੂ ਅ ਡੈਜ਼ਰਟ ਪਰਸਨ ਜਿਹਦਾ ਅੱਜ ਮਿਠਾਈ ਬਣ ਰਹੀ ਹੈ ਤੁਹਾਨੂੰ ਆਈ ਐਮ ਟੋਟਲੀ ਡੈਜ਼ਰਟਡ ਇਕਦਮ ਐਕਚੁਅਲੀ ਮੇਰਾ ਜਨਮ ਹੋਇਆ ਨਾ ਵੈਸਟ ਬੰਗਾਲ 'ਚ ਅਤੇ ਉੱਥੇ ਤਾਂ ਅਸੀਂ ਫਿਰ ਰਸਗੁੱਲੇ ਬੜੇ ਖਾਧੇ ਹੈ ਸਟੀਮ ਸੰਦੇਸ਼ ਬੜੇ ਖਾਧੇ ਹੈ ਇਸ ਕਰਕੇ ਜਦੋਂ ਮੈਂ ਸੁਣਿਆ ਨਮਕੀਨ ਬਰਫੀ ਮੈਂ ਕਿਹਾ ਕਿਹੋ ਜਿਹੀ ਬਣੇਗੀ ਮੈਂ ਦੇਖ ਲੈਂਦੇ ਹਾਂ ਹਰ ਕੀ 'ਚ ਹੁਣ ਅਸੀਂ ਇਹ ਦੇਖ ਪਾਵਾਂਗੇ ਫੂਡ ਕਲਰ ਓਕੇ ਨਾਈਸ ਕਲਰ ਲਓ ਜੀ ਕਲਰ ਆ ਗਿਆ ਠੀਕ ਇਹਨੂੰ ਵੀ ਵਿਸ ਕਰ ਲਓ ਹਾਂਜੀ ਹਾਂਜੀ ਦੇ ਯੂ ਗੋ ਥੋੜਾ ਹੀ ਰਿਚ ਟਾਈਮ ਜਾਏਗਾ ਠੀਕ ਹੈ ਕੋਈ ਗੱਲ ਨਹੀਂ ਜੀ ਤਦ ਤੱਕ ਅਸੀਂ ਗੱਲਾਂ ਕਰ ਲਾਂਗੇ ਹਾਂਜੀ ਸਾਇਰਾ ਜੀ ਤੁਸੀਂ ਗਾਣਾ ਸੁਣਾਓ ਜੀ ਹੁਣ ਸਾਨੂੰ ਗਾਣਾ ਨਹੀਂ ਜਿੱਦਾਂ ਇਹਨਾਂ ਨੇ ਕਿਹਾ ਕਿ ਖੋਏ ਦਾ ਆਲਟਰਨੇਟਿਵ ਹੈ ਤੇ ਖੋਏ ਵਾਲਾ ਗਾਣਾ ਖੋਇਆ ਖੋਇਆ ਚਾਨ ਇੱਥੇ ਲੰਬਾ ਸੀ ਮੈਨੂੰ ਹੈ ਨਾ ਦੇਖੋ ਖੋਇਆ ਖੋਇਆ ਹੈ ਮੈਂ ਹੁਣ ਫੂਡ ਵਾਲੇ ਗਾਣੇ ਜਿਹੜੇ ਨੇ ਆਉਣ ਵਾਲੇ ਹਰ ਐਪੀਸੋਡ ਦੇ ਵਿੱਚ ਇਦਾਂ ਦੇ ਹੋਏ ਮੈਨੂੰ ਖਾ ਕੇ ਜਿਹੜਾ ਸੁੱਤਾ ਪਿਆ ਖੋਇਆ ਹੋਈ ਹੈ ਵਾਹ ਓਕੇ ਆਈ ਥਿੰਕ ਗਾੜਾ ਹੋ ਗਿਆ ਹੈ ਹਾਂਜੀ ਜੀ ਹੁਣ ਕੀ ਕਰਨਾ ਹੈ ਜੀ ਹੁਣ ਅਸੀਂ ਇਹਦੇ ਚ ਪਾਵਾਂਗੇ ਨਮਕੀਨ ਓਕੇ ਦ ਸਟਾਰ ਆਫ ਦ ਸ਼ੋ ਹਾਂਜੀ ਇਹ ਹੈਗੀ ਆ ਨਮਕੀਨ ਬਰਫੀ ਜੀ ਸੇਵ ਪਾ ਰਹੇ ਹਾਂ ਲੈਟਸ ਸੀ ਕਿ ਇਹ ਜਿਹੜੇ ਸੇਵ ਆ ਇਹਨਾਂ ਨੂੰ ਸੇਵ ਕਰਦੇ ਕਿ ਨਹੀਂ ਆ ਇਸ ਐਪੀਸੋਡ 'ਚ ਯੈਸ ਹੱਥਾਂ ਦਾ ਇਹ ਜਾਦੂ ਦਿਲਾਂ ਤੇ ਛਾ ਜਾਂਦਾ ਏ ਸਵਾਦ ਦਾ ਇਹ ਹੁਨੇ ਮਨਾਂ
ਅਸੀਂ ਬਰੋਸਿਨ ਦਾ ਬਰਤਨ ਯੂਜ਼ ਕਰ ਰਹੇ ਹਾਂ ਤਾਂ ਕਿ ਉਹ ਲੱਗੇ ਨਾ। ਬੋਰੋਸਿਲ ਕਿਚਨ ਨੂੰ ਬਹੁਤ ਜ਼ਿਆਦਾ ਖੂਬਸੂਰਤ ਬਣਾਉਂਦਾ ਹੈ। ਲੁੱਕ ਐਟ ਦ ਡਿਜ਼ਾਈਨ, ਲੁੱਕ ਐਟ ਦ ਕਟਸ, ਇਟਸ ਸੋ ਪ੍ਰੀਟੀ। ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਬੋਰੋਸਿਲ, ਭਾਵੇਂ ਤੁਸੀਂ ਖਾਣਾ ਪ੍ਰਿਪੇਅਰ ਕਰ ਰਹੇ ਹੋ, ਭਾਵੇਂ ਖਾਣਾ ਬਣਾ ਰਹੇ ਹੋ ਜਾਂ ਖਾਣਾ ਸਰਵ ਕਰ ਰਹੇ ਹੋ, ਹਰ ਕਿਤੇ ਦਿੰਦਾ ਹੈ ਤੁਹਾਡਾ ਸਾਥ ਤੇ ਨਾਲ ਹੀ ਉਹ ਸਭ ਕੁਝ ਪ੍ਰੋਵਾਈਡ ਕਰਾਉਂਦਾ ਹੈ ਜੋ ਬਣਾਉਂਦਾ ਹੈ ਤੁਹਾਡੇ ਕਿਚਨ ਦੇ ਐਕਸਪੀਰੀਅੰਸ ਤੇ ਖਾਣੇ ਨੂੰ ਬੇਮਿਸਾਲ। ਆਲਰਾਈਟ, ਠੀਕ ਹੈ ਜੀ। ਇਹ ਤਾਂ ਜੀ ਜਦੋਂ ਦਾ ਮੈਂ ਸ਼ੈਫ ਬਣਿਆ ਉਦੋਂ ਦੇ ਗਲਾਸ ਬੋਲ ਮੈਂ ਦੇਖ ਰਿਹਾ ਇਹਨਾਂ ਦੇ। ਚਲੋ ਜੀ ਸੈੱਟ ਕਰਨਾ ਹੁਣ। ਸਰ ਹੁਣ ਅਸੀਂ ਇਹਦੇ ਵਿੱਚ ਘਿਓ ਲਾਵਾਂਗੇ। ਵਾਹ ਜੀ ਵਾਹ, ਛਿਟਕੇ ਨਾ ਲਾ ਲਓ, ਲਾ ਲਓ ਘਿਓ, ਸਾਰਿਆਂ ਨੂੰ ਵੀ ਲਾ ਦਿਓ ਥੋੜਾ ਜਿਹਾ ਤਾਂ ਕਿ ਤੁਹਾਨੂੰ ਨੰਬਰ ਦੇ ਦੇ ਠੀਕ ਤਰ੍ਹਾਂ। ਸ਼ੈਫ ਯੂ ਆਰ ਦ ਜੱਜ, ਆਈ ਐਮ ਤੋਂ ਮੈਨੇ ਮਜ਼ਾ ਲੈਣਾ ਨਹੀਂ, ਖਾਣਾ ਲੈਣਾ ਹੈ। ਖਾਣਾ, ਹਾਂ ਮੈਂ ਖਾਣਾ ਖਾਣਾ ਹੈ। ਹੁਣ ਸਰ ਅਸੀਂ ਇਹਦੇ ਵਿੱਚ ਨੂੰ ਕੱਢਾਂਗੇ। ਇਹ ਇੱਕਦਮ ਵਧੀਆ ਹੋ ਗਈ, ਸੈੱਟ ਹੋ ਗਈ, ਇੱਕਦਮ ਚੀਜ਼ ਹੈ। ਛੇਤੀ ਬਣਨ ਵਾਲੀ ਦੀ ਜੇ ਛੇਤੀ, ਐਕਚੁਅਲੀ ਹਾਂ ਐਕਚੁਅਲੀ ਇਹ ਮੈਂ ਪਲਟਦਾ ਜੀ। ਹਾਂ ਜੀ ਸਰ, ਲਓ ਜੀ। ਸਰ ਅਸੀਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਬਾਈ ਬਰਫੀ ਤੇ ਲੱਗ ਰਹੀ ਹੈ ਹੁਣ, ਹੈ ਸਾਇਰਾ, ਕੁਛ ਤੇ ਦਿਸ਼ਾ ਦੇਖ ਗਈ ਹੈ। ਦੇਖ ਗਈ ਹੈ ਸ਼ੈਫ, ਇਟਸ ਲੁਕਿੰਗ ਨਾਈਸ। ਨਾਲ ਨਾਲ ਅਸੀਂ ਇਹਦੇ ਵਿੱਚ ਪਾਵਾਂਗੇ ਕਾਜੂ। ਅੱਛਾ ਕਾਜੂ, ਠੀਕ ਹੈ ਜੀ। ਇਹ ਜੀ ਵਰਕ ਲੱਗ ਗਿਆ ਹੁਣ। ਵਾਹ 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 ਵਾਹ, ਵਾਹ ਜੀ, ਪੂਰੀ ਤਿਆਰੀ ਹੋ ਗਈ ਇੱਕਦਮ ਵਧੀਆ। ਜਦ ਥੋੜੀ ਥੋੜੀ ਥਾਂ ਤੇ ਨੂੰ ਪਾਵਾਂਗੇ। ਲੱਗ ਰਿਹਾ ਸਾਇਰਾ ਤੈਨੂੰ ਇਹ ਦੁਕਾਨ 'ਚ ਜਾਏਗਾ ਕਰਕੇ ਮੈਂ। ਐਗਜ਼ੈਕਟਲੀ, ਹੁਣ ਤੇ ਪ੍ਰੈਜੈਂਟੇਸ਼ਨ ਇਜ਼ ਆਲਸੋ ਨਾਈਸ ਸ਼ੈਫ। ਆਈ ਥਿੰਕ ਇਹ ਬਜ਼ਾਰੀ, ਮਤਲਬ ਜਿਹੜੀ ਦੁਕਾਨਾਂ ਤੋਂ ਬਣ ਗਿਆ, ਉਹ ਸੈਟ ਹੋ ਗਿਆ। ਲੱਗ ਰਹੀ ਹੈ ਰਾਈਟ, ਇਹ ਥੋੜੇ ਸੇ ਇਹਦੇ ਵਿੱਚ ਪਾਵਾਂਗੇ ਰੋਜ਼ ਪੈਟਲ। ਰੋਜ਼ ਪੈਟਲਸ, ਵੈਰੀ ਗੁੱਡ, ਰਾਈਟ, ਰੋਜ਼ ਪੈਟਲ, ਵਾਹ। ਸਾਇਰਾ ਨੇ ਤੁਸੀਂ ਥੋੜਾ ਪਿਸਤਾ ਕੱਟ ਲਓਗੇ ਮੇਰੇ ਲਈ? ਸ਼ੋਰ। ਸਾਇਰਾ ਨੂੰ ਪਿਸਤਾ ਕੱਟ ਲੂ ਕਹਿਤਾ, ਇਹ ਕੰਮ ਹੋ ਗਿਆ। ਹੁਣ ਅਸਲੀ ਟੈਸਟ ਸ਼ੁਰੂ ਹੋ ਰਿਹਾ ਹੈ ਕਿ ਬਾਈ ਸਾਇਰਾ ਚਾਕੂ ਖਾਏ। ਸ਼ੈਫ ਕਾਕ, ਆਮ ਸੋ ਆਰੀ, ਦਿਸ ਲੈਟ ਸੀ ਦਿਸ, ਸਾਇਰਾ ਪਿਸਤਾ ਕੱਟੇਗੀ, ਇਹ ਨਵੀਂ ਕਹਾਣੀ ਸ਼ੁਰੂ ਹੋਈ ਹੈ। ਚਲੋ ਸਾਇਰਾ, ਇੱਕ ਪਿਸਤਾ ਫੜਨਾ, ਉਹਨੂੰ ਕੱਟਣਾ ਇੱਕ ਨੂੰ, ਇੱਕ ਉਹ, ਹਾਂ ਇੱਕੋ ਹੀ ਨੂੰ। ਓਕੇ, ਉਹਨੇ ਇਹਨੂੰ ਕੱਟਣਾ ਕਿਸ ਤਰ੍ਹਾਂ ਇਹ ਦੱਸ ਦੇ ਸਾਇਰਾ ਮੈਨੂੰ। ਚਾਕੂ ਨੂੰ ਕੀ ਕਹਿੰਦੇ? ਨਹੀਂ ਨਹੀਂ, ਤੂੰ ਕੈਂਚੀ ਨਾਲ ਕੱਟ, ਆਰੀ ਨਾਲ ਕੱਟ, ਤੂੰ ਜਿੱਦ ਨਾਲ ਮਰਜੀ ਕੱਟ ਸਾਰਾ। ਚਾਕੂ ਨਹੀਂ ਕੱਟਦੇ, ਕੰਫਿਊਜ਼ ਨਹੀਂ ਕਰ ਰਿਹਾ, ਮੈਂ ਤਾਂ ਦੇਖਣਾ ਚਾਹ ਰਿਹਾ ਪੰਜਾਬ ਦੇਖੇਗਾ ਸਾਰਾ ਕਟਿੰਗ ਪਿਸਤਾ। ਚਾਕੂ ਦੋ, ਇਹ ਕਹਾਣੀ ਅੱਜ ਸ਼ੁਰੂ ਹੋਈ ਹੈ। ਨਹੀਂ ਨਹੀਂ ਯਾਰ, ਚਾਕੂ ਦੇਈਏ ਕਿ ਕਾਚੂ ਦੇਈਏ? ਤੁਹਾਨੂੰ ਦੱਸੋ, ਇਹ ਤਾਂ ਖਾ ਰਿਹਾ ਹਿੰਦੇ ਕੱਟ ਨਹੀਂ, ਚੇਤ ਕੇ ਨਹੀਂ ਕਰ ਕੇ ਤੁਸੀਂ ਬੋਲਣਾ, ਇਹ ਕੱਟ ਚੁੱਕਿਆ ਸ਼ੈਫ। ਮੈਨੂੰ ਕੱਟਣ ਨਹੀਂ ਗਿਆ ਸੀ, ਮੈਂ ਕੱਟਤਾ। ਹਾਂ, ਉਹਨੇ ਤਰ੍ਹਾਂ ਕੱਢ ਕੇ ਬੋਲਣਾ। ਅੱਜ ਦੀ ਮੁੱਖ ਕਹਾਣੀ ਸੋਨੀਆ ਜੀ ਤੇ ਹੈਗੀ ਸਾਡੇ ਨਾਲ, ਤੇ ਨਾਲ ਨਮਕੀਨ ਬਰਫੀ ਬਣ ਰਹੀ ਆ। ਲੇਕਿਨ ਸਭ ਤੋਂ ਮਜ਼ੇਦਾਰ ਵਾਲੀ ਕਹਾਣੀ ਆ, ਅੱਜ ਸਾਇਰਾ ਇੱਕ ਪਿਸਤਾ ਕੱਟੇਗੀ। ਇੱਕ ਤੇ ਉਹਨੇ ਖਾ ਲਿਆ, ਉਹਨੇ ਸਮਝਿਆ ਮੂੰਹ ਤੋਂ ਹੀ ਚਿੱਥਣਾ ਹੈ, ਹੈ ਉਹ ਹੀ ਕੱਢ ਰਿਹਾ, ਉਹਨੂੰ ਪਾਉਣਾ ਨਹੀਂ ਹੈ ਸਾਇਰਾ, ਤੇ ਤੁਹਾਡੇ ਵਾਸਤੇ ਮੈਂ ਚਾਕੂ ਲਿਆਂਦਾ ਸ਼ੈਫ, ਇੱਕ ਪਿਸਤਾ ਕੱਟਣਾ। ਇਹ ਚੱਲੇਗਾ? ਗੱਲ ਤੇ ਬਣ ਗਈ ਸਾਰਾ, ਠੀਕ ਹੈ, ਤੇਰੇ ਵਾਸਤੇ ਮੁੰਡਾ ਲੱਭ ਲਾਂਗੇ ਹੁਣ। ਚਲੋ, ਪਿਸਤਾ ਕੱਟਣ ਦੀ ਉਮੀਦ ਜਿਹੜੀ ਹੈ ਇਹ ਪੂਰੀ ਹੋ ਗਈ ਹੈ। ਹਾਂਜੀ, ਪਿਸਤਾ ਕੱਟ ਨਹੀਂ ਰਹੀ ਹੈ, ਇੱਕ ਤੋਂ ਦੋ ਪਾਰ ਕਰ ਰਹੀ ਹੈ। ਮੈਂ ਕੱਟ ਲੈਂਦੀ ਹਾਂ, ਮੈਂ ਕੱਟ ਲੈਂਦੀ ਹਾਂ। ਫੇਲ, ਫੇਲ, ਗਾੜੀ ਫੇਲ ਹੋ ਗਈ ਤਾਰਾ। ਵਾਹ ਸੋਨੀਆ ਜੀ ਕੱਟ ਰਹੇ ਨੇ, ਦੇਖੋ ਹੁਣ ਅਸੀਂ ਜਿਹੜੇ ਅਸੀਂ ਕੱਟੇ ਆ ਪਿਸਤਾ, ਇਹ ਵੀ ਨਾਲ ਪਾਵਾਂਗੇ। ਇਹ ਤੁਸੀਂ ਸੈਪਰੇਟ ਕਰਨਾ, ਤੁਹਾਡਾ ਪਿਸਤਾ ਅਲੱਗ, ਸਾਰਿਆਂ ਦਾ ਅਲੱਗ। ਹਾਂਜੀ ਸਰ।
ਹੁਣ ਸਰ ਅਸੀਂ ਜਿਹੜਾ ਚਮਚ ਪਹਿਲਾਂ ਲਿੱਤਾ ਸੀ ਇਹਨੂੰ ਸੈੱਟ ਕਰਨ ਲਈ ਉਸ ਨਾਲ ਡਰਾਈ ਫਰੂਟਸ ਨੂੰ ਵੀ ਸੈੱਟ ਕਰਨਾ ਹੈ। ਲਓ ਜੀ ਵਾਹ। ਓਕੇ ਚਲੋ ਜੀ, ਬਹੁਤ ਹੀ ਵਧੀਆ ਲੱਗ ਰਿਹਾ। ਬਸ ਹੁਣ ਕੀ ਕਰਨਾ ਹੈ ਸੋਨੀਆ ਜੀ? ਇਹਨੂੰ ਥੋੜੇ ਦੇਰ ਲਈ ਅਸੀਂ ਹਾਇਰ ਦੇ ਸਾਡੇ ਜਿਹੜਾ ਹਾਇਰ ਦਾ ਫ੍ਰਿਜ ਉਹਦੇ ਵਿੱਚ ਸੈੱਟ ਕਰਨ ਵਾਸਤੇ ਰੱਖਾਂਗੇ। ਓਕੇ, ਤੇ ਜਦੋਂ ਤੱਕ ਇਹ ਸੈੱਟ ਹੋ ਰਿਹਾ ਹੈ ਇੱਕ ਕੰਮ ਕਰਦੇ ਹਾਂ, ਅਸੀਂ ਨਮਕੀਨ ਦੀ ਬਰਫੀ ਦਾ ਪੂਰੀ ਰੈਸਿਪੀ ਦਾ ਇੱਕ ਰੀਕੈਪ ਦਿਖਾ ਦੇ ਰਹੇ ਹਾਂ। ਨਮਕੀਨ ਬਰਫੀ ਬਣਾਉਣ ਲਈ ਤੁਹਾਨੂੰ ਚਾਹੀਦਾ ਹੈ ਦੇਸੀ ਘੀ, ਦੁੱਧ ਦਾ ਗਲਾਸ, ਚੀਨੀ, ਇਲਾਇਚੀ ਪਾਊਡਰ, ਯੈਲੋ ਫੂਡ ਕਲਰ, ਮਿਲਕ ਪਾਊਡਰ ਜਾਂ ਖੋਇਆ, ਸੇਵ ਨਮਕੀਨ, ਚਾਂਦੀ ਵਰਕ, ਚੌਪਡ ਬਦਾਮ, ਕਾਜੂ, ਪਿਸਤਾ ਤੇ ਗੁਲਾਬ ਦੀਆਂ ਪੱਤੀਆਂ। ਨਮਕੀਨ ਬਰਫੀ ਬਣਾਉਣ ਲਈ ਇੱਕ ਪੈਨ ਲਓ ਤੇ ਉਸ 'ਚ 2 ਚਮਚ ਦੇਸੀ ਘੀ ਪਾ ਕੇ ਹਲਕੀ ਆਂਚ ਤੇ ਉਸ ਨੂੰ ਰੱਖ ਦਿਓ। ਫਿਰ ਪੈਨ 'ਚ 1 ਗਿਲਾਸ ਦੁੱਧ ਪਾਓ ਤੇ ਉਸ ਨੂੰ ਬੋਇਲ ਕਰ ਲਓ। ਦੁੱਧ ਨੂੰ ਬੋਇਲ ਕਰਨ ਤੋਂ ਬਾਅਦ ਉਸ 'ਚ 5-6 ਚਮਚ ਚੀਨੀ ਪਾਓ। ਫਿਰ ਇਸ ਵਿੱਚ 250 ਗ੍ਰਾਮ ਮਿਲਕ ਪਾਊਡਰ ਜਾਂ ਖੋਇਆ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰੋ ਤੇ 1 ਚੁਟਕੀ ਪੀਲਾ ਕਲਰ ਪਾਓ। ਜਦੋਂ ਸਾਰੀ ਸਮੱਗਰੀ ਥੋੜੀ ਗਾੜੀ ਹੋਣ ਲੱਗੇ ਤਾਂ ਉਸ 'ਚ 400 ਗ੍ਰਾਮ ਨਮਕੀਨ ਪਾਓ ਤੇ ਉਸ ਨੂੰ ਹਲਕੀ ਆਂਚ ਤੇ ਗਾੜਾ ਹੋਣ ਤੱਕ ਪਕਾਓ। ਇੱਕ ਪਲੇਨ ਬਰਤਨ 'ਚ ਥੋੜਾ ਜਿਹਾ ਘਿਓ ਲੈ ਕੇ ਉਸ 'ਚ ਬਰਫੀ ਪਾ ਦਿਓ। ਇਸ ਉੱਤੇ ਚੌਪਡ ਬਦਾਮ, ਕਾਜੂ ਤੇ ਪਿਸਤੇ ਨਾਲ ਚਾਂਦੀ ਦਾ ਵਰਕ ਲਾ ਕੇ 4-5 ਗੁਲਾਬ ਦੀਆਂ ਪੱਤੀਆਂ ਉਸ ਨੂੰ ਸਜਾਓ। ਬਰਤਨ ਨੂੰ 30 ਮਿੰਟ ਤੱਕ ਫਰਿੱਜ 'ਚ ਰੱਖ ਦਿਓ। 30 ਮਿੰਟਾਂ ਬਾਅਦ ਬਰਫੀ ਨੂੰ ਕੱਟ ਕੇ ਤੁਸੀਂ ਸਰਵ ਕਰ ਸਕਦੇ ਹੋ। ਸਰ, ਬਰਫੀ ਸਾਡੀ ਸੈੱਟ ਹੋਣ ਵਾਲੀ ਹੈ, ਹੋ ਗਈ ਆਲਮੋਸਟ, ਅਸੀਂ ਪਲੇਟਿੰਗ ਦੀ ਤਿਆਰੀ ਕਰਦੇ ਹਾਂ। ਮਾਡਰਨ ਇੰਡੀਅਨ ਡੈਜ਼ਰਟ ਪ੍ਰੈਜੈਂਟੇਸ਼ਨ ਹੈ, ਮਿਠਾਈ ਪ੍ਰੈਜੈਂਟੇਸ਼ਨ। ਚਲੋ ਜੀ, ਇਹ ਵੀ ਦੇਖ ਲੈਣੇ ਅੱਜ। ਵਾਹ ਸਰ, ਦੋਸਤ ਲਿਆ ਤੁਸੀਂ? ਦੋਸਤ ਸਰ। ਵਾਹ ਜੀ, ਇਹ ਸਾਰਿਆਂ ਨੇ ਖਾ ਲੈਣਾ, ਧਿਆਨ ਰੱਖੋ ਪਾ ਦੋ ਇਹਦੇ ਛੇਤੀ ਇਹਦੇ। ਐਂਦੇ ਸਰ ਜੀ, ਇੱਕ ਹੋਰ ਟੋਸਟ ਲੈ। ਹਾਂ ਜੀ, ਉਹਨੂੰ ਐਂਦੇ ਰੱਖਾਂਗੇ ਤੇ ਡਿਪ ਕਰਾਂਗੇ ਥੋੜਾ ਦੁੱਧ ਨਾਲ। ਓ, ਤਾਂ ਕਿ ਸੌਫਟ ਹੋ ਜੂ। ਨਵਾਂ ਪ੍ਰੈਜੈਂਟੇਸ਼ਨ ਤਰੀਕਾ ਹੈ, ਹੈ ਇਹ ਸਭ ਤੋਂ ਇੰਪੋਰਟੈਂਟ ਹੁੰਦਾ ਸਾਡੇ ਸ਼ੋਅ 'ਚ। ਜੇ ਡਿਸ਼ ਅੱਛੀ ਬਣੀ ਉਹਦੇ ਨੰਬਰ ਆ, ਜੇ ਡਿਸ਼ ਬਹੁਤ ਵਧੀਆ ਪ੍ਰੈਜੈਂਟੇਸ਼ਨ ਕੀਤਾ ਤੇ ਉਹ ਜ਼ਿਆਦਾ ਨੰਬਰ ਮਿਲਣਗੇ। ਬਿਲਕੁਲ, ਇਸ ਕਰਕੇ ਸੋਨੀਆ ਜੀ ਪੂਰੀ ਤਿਆਰੀ 'ਚ ਲੱਗੀ। ਸ਼ੈਫ ਨਾਲ ਇਹ ਕਹਿੰਦੇ ਨੇ ਕਿ ਅਸੀਂ ਪਹਿਲਾਂ ਸਭ ਤੋਂ ਅੱਖਾਂ ਤੋਂ ਖਾਂਦੇ ਆ। ਅੱਛਾ, ਦੈਨ ਅਸੀਂ ਉਹਨੂੰ ਮੂੰਹ ਤੱਕ ਲੈ। ਇਹ ਮੈਨੂੰ ਪਤਾ ਸੀ, ਮੈਂ ਤਾਂ ਸੋਚਿਆ ਦੰਦਾਂ ਨਾਲ ਖਾਂਦੇ ਆ। ਚਲੋ ਜੀ, ਚੱਲਦੇ ਨੇ। ਇਹ ਹੋ ਗਿਆ ਰੈਡੀ, ਫ੍ਰਿਜ ਤੋਂ ਸਮਾਨ ਬਰਫੀ ਲੈ ਆਉਣਾ। ਹਾਂਜੀ, ਵਾਹ ਵਾਹ ਜੀ, ਪੂਰੀ ਤਿਆਰੀ। ਇਹ ਕੁਝ ਹੋਰ ਵੀ ਲੈ ਆਂਦਾ ਤੁਸੀਂ? ਹਾਂਜੀ ਸਰ। ਇਹ ਕੀ ਹੈ ਜੀ? ਰਬੜੀ। ਰਬੜੀ ਬਣਾ ਲਈ, ਚਲੋ ਜੀ, ਬਹੁਤ ਵਧੀਆ। ਤੇ ਇਹ ਬਰਫੀ, ਵਾਹ। ਹਾਂਜੀ, ਤੇ ਸਾਇਰਾ ਨੂੰ ਜਿਹੜਾ ਮੈਂ ਕਾਚੂ ਦਿੱਤਾ ਸੀ ਚਾਕੂ, ਵੱਡਾ ਵਾਲਾ? ਹਾਂਜੀ, ਛੋਟਾ ਵਾਲਾ ਲੈਣਾ? ਹਾਂਜੀ। ਚਲੋ ਜੀ, ਤਿਆਰ ਹੈ ਜੀ ਨਮਕੀਨ ਬਰਫੀ। ਵਾਹ, ਐਂਡ ਇਟਸ ਲੁਕਿੰਗ ਗੁੱਡ। ਐਬਸੋਲੂਟਲੀ, ਬਹੁਤ ਵਧੀਆ ਪ੍ਰੈਜੈਂਟੇਸ਼ਨ ਕੀਤਾ ਇਹਨਾਂ ਨੇ ਤੇ ਮੈਨੂੰ ਲੱਗਦਾ ਕਿ ਇਹ ਦੇਖ ਕੇ ਸਾਰੇ ਲੋਕੀ ਪੰਜਾਬ ਦੇ ਆਪਣੇ ਆਪਣੇ ਘਰੀ ਬਣਾਉਣਗੇ ਤੇ ਜਿਹੜੇ ਵੀ ਬੰਦੇ ਤੇ ਜਿਹੜੇ ਵੀ ਇਹ ਸ਼ੋਅ ਨੂੰ ਦੇਖ ਰਹੇ ਨੇ ਉਹ ਜ਼ਰੂਰ ਇਹ ਟਰਾਈ ਕਰਨਗੇ, ਕਿਉਂਕਿ ਸਭ ਤੋਂ ਪਹਿਲਾਂ ਇਹ ਆਸਾਨ ਆ, ਸਾਰੀਆਂ ਚੀਜ਼ਾਂ ਘਰ 'ਚ ਹੁੰਦੀਆਂ ਤੇ ਸੋਨੀਆ ਜੀ ਦੇ ਜਿਹੜੇ ਸਟੈਪ ਸੀ ਉਹ ਵੀ ਆਸਾਨ ਸੀ, ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਟੇਸਟ ਸਭ ਤੋਂ ਇੰਪੋਰਟੈਂਟ। ਚਲੋ ਜੀ, ਸਾਰਾ ਜੀ ਅੱਖਾਂ ਨੇ ਦੇਖ ਲਿਆ, ਹੁਣ ਯੈਸ ਹੁਣ ਜ਼ਬਾਨ ਦਾ ਕੰਮ ਹੈ। ਤੁਹਾਨੂੰ ਚੰਬਲ ਦੇਈਏ? ਦਿਲ ਤੇ ਨਹੀਂ ਕਰਦਾ, ਲੇਕਿਨ ਦੇ ਦੇਣਾ। ਸੋਨੀਆ ਜੀ, ਇਹ ਸਾਰਾ ਟੇਸਟ ਕਰੀਏ ਇੱਕ ਸਾਥ ਜਾਂ ਕਿਸ ਤਰ੍ਹਾਂ ਕਰੀਏ? ਸਰ, ਤੁਸੀਂ ਦੋਵੇਂ ਦੋਵੇਂ ਮਿਲਾ ਕੇ ਕਰੀਏ ਟੇਸਟ। ਲਿਆਓ ਜੀ, ਬਹੁਤ ਵਧੀਆ ਟੋਸਟ ਜਿਹੜੇ ਸੀ ਉਹ ਵੀ ਸੌਫਟ ਹੋ ਗਏ ਨੇ। ਠੀਕ ਆ, ਉੱਪਰ ਬਰਫੀ ਵੀ ਇਕਦਮ ਸੌਫਟ ਹੀ ਲੱਗ ਰਹੀ ਹੈ ਕਟਿੰਗ ਕਰਨ ਦੇ ਹਿਸਾਬ ਨਾਲ, ਤੇ ਤੁਸੀਂ ਬਾਕੀ ਜਿਹੜਾ ਕੰਮ ਕੀਤਾ ਉਹ ਵੀ ਬਹੁਤ ਅੱਛਾ ਲੱਗ ਰਿਹਾ। ਥੈਂਕ ਯੂ। ਹੁਣ ਟੇਸਟ। ਸੁਣ ਕੇ ਬੰਦਾ ਇਹ ਲੱਗਦਾ ਕਿ ਨਮਕੀਨ ਟੇਸਟ ਹੋਏਗਾ, ਮੇਰੇ ਮਨ 'ਚ ਵੀ ਉਹੀ ਚੱਲ ਰਿਹਾ ਸੀ, ਲੇਕਿਨ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਬੈਲੈਂਸ ਆ ਨਾ, ਬਹੁਤ ਹੀ ਵਧੀਆ।
सोनिया जी, तुसी जिस तरह मैनू कॉम्बिनेशन नाल खान नू किया, दोवें रल मिल के जदों अंदर जांदा मॉइस्ट भी लगता है, अच्छा टेस्ट लगता है, बहुत मज़ेदार फ्लेवर है इहदा, ते ए ते मैनू बड़ी अच्छी लगी आ। मैनू लगता हुण कि ए जरूर एपीसोड देखण दे बाद बहुत सारी लोकी, बहुत सारे मिठाई वाले जिहड़े हलवाई हुंदे ने वो अपनी दुकाना च बनाउणगे, ठीक है जी, ये पेश करेंगे अपनी दुकाना च। लेकिन ये रेसिपी तुहानू ग्रैंड फिनाले ताई लैके जांदी है कि नहीं, वो दे वास्ते तुहानू थोड़ा जिहा इंतजार करना पएगा। रेसिपी इंप्रेसिव आ, सॉल्टी और स्वीटनेस का बैलेंस एकदम परफेक्ट है, इट्स वेरी नाइस, बहुत ही वधिया। थैंक यू सो मच सोनिया जी, मजा आ गया आज। क्या बात है सोनिया जी, शेफ ने तो बहुत चंगे चंगे जो कॉम्प्लीमेंट्स ने वो दे दिते ने, ये भी कहता है कि घर घर च ये मिठाई हुण बनन वाली है, दुकानों ते विकन वाली है, बहुत बड़ी गल है मेरे लिए। यस, इट इज अ वेरी बिग कॉम्प्लीमेंट। ते बाकी अगे की बनता है वो असीं देखांगे जी, वक्त दे नाल नाल अगे वधदे वधदे की बनता है। बट फॉर नाउ आई थिंक शेफ दैट्स इट फॉर द रेसिपी, राइट? यस। ओके, एंड शेफ नाउ इज माय फेवरेट टाइम। यस, व्हिच इज, गेस व्हाट इज योर टाइम? व्हेन यू कुक? When I cook, yes, मैं बनाऊंगा एकदम रेल गड्डी तूफान मेल वाली रेसिपी, right. ते बस असी एकदम बहुत ही इंटरेस्टिंग रेसिपी बनावांगे, उन्हीं गए ते उन्हीं आए, तब तक देखते रहो पंजाब दे सुपर शेफ सीजन 7। ए है जी जायकियां दा हेवन, वेलकम बैक टू पंजाब दे सुपर शेफ सीजन 7। तड़े शो दे स्मार्ट होम पार्टनर ने हायर इंस्पायर्ड लिविंग, बासमती राइस पार्टनर ने इंडिया गेट, बासमती राइस से नो कॉम्प्रोमाइज, म्यूनीज और केचप पार्टनर ने क्रेमिका फूड्स, द टेस्ट यू नो द टेस्ट यू लव, कुकिंग ऑयल पार्टनर ने फॉर्च्यून कच्ची घानी शुद्ध सरसों दा तेल, स्वाद और शुद्धता दी अटूट परंपरा, स्नैक्स पार्टनर ने प्रिया गोल्ड मारी लाइट बिस्किट, सबका मारी एक, Borosil, prepare, cook, serve with Borosil, performs beautifully. All right, chef, we are back to my favorite segment. एकदम, absolutely, मैं भी एकदम तैयार हूँ जी, तो मेरी recipe एकदम simple या। Okay. मैं ना कई बार सोचता कि बहुत सारी चीजें कार कई बार बात जान दिया, तो उधर ना कोई interesting tiffin दी recipe किस तरह बनाई जाए, आज मैं तो वही दिखा रहा हूँ। Please. मैं बना रहा हूँ, मतलब मेरा एक combination है, क्योंकि मैं मेरा जन्म वेस्ट बंगाल च होया, उत्थे ना झाल मूड़ी खांदे ने, राइट, ते बॉम्बे च मैं बहुत समय रहा, ते उत्थे भेलपुरी खांदे ने, राइट, ठीक है, ये दोवां नू मिला के मैं भेलपुरी राइस बना रहा है। वाओ, एकदम मजेदार, एकदम, ते ये जड़ा विलायत वाला हैगा ना जी, जी लाइक दैट, इन्हूं ना इहदे च रख देने इस पासे जी सब, ते इहदे च जिहड़ी आ इसको इन्हूं मैं इहदे च ले लेना, आ गुड़ सौंफ वाला गुड़ आ, ते इमली इहदे च थोड़ी जी पई आ, इहनूं जुड़ा सैट कर लैंदे लाइफ च, ठीक है जी, ये सैट करन वास्ते इहदे च सोनिया जी थोड़ा जिहा पानी पा दो, ठीक है जी, उन्हों पा पतला कर, जी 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 सैट करना है, पाओ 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 आराम, बस बस बस, इहदे च थोड़ियां लाल मिर्चां पा दो जी, ठीक है जी, अमचूर दा पाउडर पा दो जी, आ लो, क्या बात, ठीक है जी, थोड़ा चटपटा चाहिदा सारा, राइट, बिल्कुल, ए थोड़ा जा काला लून पा देने इहदे च, लो जी, हां जी, ते लून पा देने इहदे च थोड़ा जा काला लून, लून पाता जी, आ लो जी, हुण ए इहनूं मिक्स कर लैने, ठीक है, थोड़ा जा ये कंसिस्टेंसी ते आ जांदा है, ते तद तक मैं अपनी मेन डिश तैयार कर लैना, ठीक है जी शेफ, बहुत ही मजेदार है, ठीक है, एक कढ़ाई ले लैने इहदे च, गैस च रखती, ये बोरोसिल दी नॉन स्टिक कढ़ाई है, ते कढ़ाई ऐसी रखती है जी, सारा मैं जिस तरह क्या कि ये कॉम्बिनेशन ईस्ट और वेस्ट का मिश्रण लेके मैं बना रहा, राइट, ते ईस्ट चे झाल मूड़ी चे सरों का तेल पाउंदे, वो भी कच्चा वाला, ते ये मैं कच्ची घनी सरों का तेल ला रहा फॉर्च्यून का, ठीक है जी, बिल्कुल जी, ए है जी फॉर्च्यून का कच्ची घनी शुद्ध सरसों का तेल, ये बनया जी 100% प्योर मस्टर्ड सीड्स तो, ते ये 100+ क्वालिटी चेक्स तो होके गुजरदा है, ते फिर साडे घरां दे विच पहुंचदा है, ते ये जी 100% प्योर, इहदे विच किसी भी तरह दी कोई भी मिलावट नहीं है, चलो सुपर, ते आ सरों दा तेल पा दईए इहदे च, लाओ जी, वाह, दो वड्डे चम्मच, ठीक है जी, मजा उदों ही आएगा जदों दो वड्डे चम्मच पैणगे जी, राइट, इहनूं थोड़ा जा गर्म होण दईए,
ਤੇ ਨਾ ਨਾਲ ਨਾਲ ਸਾਰਾ ਮੈਂ ਨਾ ਫਰਿੱਜ 'ਚ ਜਿਸ ਤਰ੍ਹਾਂ ਚੌਲ ਬਚ ਜਾਂਦੇ ਨੇ, ਇਹ ਰੈਸਪੀ ਉਹੀ ਹੈ ਇੱਕਦਮ। ਜਿਹੜੀਆਂ ਚੀਜ਼ਾਂ ਬਚ ਵੀ ਜਾਣ, ਜਿਹੜੀਆਂ ਚੀਜ਼ਾਂ ਫਰਿੱਜ 'ਚ ਵੀ ਰਹਿਣ, ਉਹਦੇ ਨਾਲ ਕਿਸ ਤਰ੍ਹਾਂ ਇੰਟਰਸਟਿੰਗ ਰੈਸਿਪੀ ਬਣਾ ਸਕਦੇ। ਸੋ ਚੌਲ ਫਰਿੱਜ 'ਚ ਨੇ, ਆਲੂ ਵੀ ਬੋਇਲਡ ਫਰਿੱਜ 'ਚ ਨੇ, ਉਹ ਤੁਸੀਂ ਲੈ ਆਓ। ਸ਼ੋਰ ਸ਼ੋਰ। ਹਾਇਰ ਦੇ ਰੈਫਰਿਜਰੇਟਰ ਦੇ ਵਿੱਚੋਂ ਲੈ ਆਇਆ ਜੀ ਮੈਂ ਰਾਈਸ ਐਂਡ ਪੋਟੇਟੋਸ। ਲਓ ਜੀ, ਰਾਈਸ ਐਂਡ ਪੋਟੇਟੋਜ਼ ਆ ਗਏ ਕਿਚਨ 'ਚ। ਜਸਟ ਕਰ ਲੈਣਾ ਇਹ ਥੋੜ੍ਹਾ ਜਿਹਾ ਤੇਲ ਗਰਮ ਹੋ ਜਾਏ। ਓਕੇ, ਫਿਰ ਅਸੀਂ ਇਹਦੇ 'ਚ ਆ ਜੀਰਾ ਊਂਟ ਦੇ ਮੂੰਹ 'ਚ ਪਾ ਦੇਈਏ। ਹੈਂ, ਇਹ ਊਂਟ ਦੇ ਮੂੰਹ 'ਚ ਜੀਰਾ ਕਿਉਂ ਪੈਂਦਾ ਸਾਰਾ ਪਤਾ ਬਣ? ਬਿਕੋਜ਼ ਊਂਟ ਬਹੁਤ ਵੱਡਾ ਹੁੰਦਾ ਹੈ, ਜੀਰਾ ਇਜ਼ ਵੈਰੀ ਸਮਾਲ। ਹਾਂ, ਜਸਟ ਇਸ ਕਰਕੇ ਊਂਟ ਦੇ ਮੂੰਹ 'ਚ ਜੀਰਾ ਹੁੰਦਾ। ਮਤਲਬ ਕਿ ਇਟਸ ਅ ਸੇਇੰਗ, ਮਤਲਬ ਕੋਈ ਚੀਜ਼ ਹੋ ਰਹੀ ਹੈ ਮੂੰਹ 'ਚ ਜੀਰਾ, ਬਹੁਤ ਬੜੇ ਇਨਸਾਨ ਦੇ ਸਾਹਮਣੇ ਛੋਟੀ ਬਾਤ। ਸ਼ੱਕਰ ਪਾ ਦੀ ਥੋੜੀ ਜੀ, ਥੋੜੀ ਮਿੱਠਾ ਪਾ ਦਿੰਦੇ ਇਹਦੇ 'ਚ। ਲਓ ਜੀ, ਜ਼ਿਆਦਾ ਨਹੀਂ ਪਾਉਂਦੇ। ਲਓ ਜੀ, ਹੁਣ ਆਉਣਗੇ ਨਜ਼ਾਰੇ ਜਦੋਂ ਸ਼ੈਫ ਬਣਾਉਣਗੇ ਬੇਲ ਪੂੜੀ ਤੇ ਅਸੀਂ ਲਵਾਂਗੇ ਚਟਕਾਰੇ। ਵਾਹ ਵਾਹ, ਕੀ ਬਾਤ ਹੈ। ਲਓ ਜੀ, ਚਟਕਾਰੇ ਨਾਲ ਗੱਲ ਆ ਗਈ ਤੇ ਗੱਲ ਬਣ ਵੀ ਗਈ ਇੱਥੇ, ਠੀਕ ਹੈ ਜੀ। ਓਕੇ, ਇਹਦੇ 'ਚ ਉਬਲੇ ਹੋਏ ਆਲੂ ਪਾ ਦਈਏ। ਰਾਈਟ ਰਾਈਟ, ਥੋੜ੍ਹੇ ਜਿਹੇ ਨਾ ਇਸ ਤਰ੍ਹਾਂ ਅਲੱਗ ਵੀ ਰੱਖ ਦੇਣਾ ਮੈਂ, ਤਾਂ ਕਿ ਮਜ਼ਾ ਆਉਣ, ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਮਟਰ ਪਾ ਦਿੰਦੇ ਕਿਉਂਕਿ ਮਟਰ ਕੱਚੇ ਨੇ, ਥੋੜ੍ਹਾ ਜਿਹਾ ਪਕਾਉਣਾ ਹੈ ਮੈਨੂੰ, ਇਸ ਕਰਕੇ ਦੋਵੇਂ ਚੀਜ਼ਾਂ ਪਾ ਦਈਏ ਅਤੇ ਇਹਨੂੰ ਹੁਣ ਪਕਾ ਲੈਂਦੇ ਥੋੜ੍ਹੀ ਦੇਰ। ਦੇਖੋ ਜੀ, ਹੁਣ ਮਟਰ ਔਰ ਆਲੂ ਥੋੜੇ ਜਿਹੇ ਅਸੀਂ ਸੌਤੇ ਕਰ ਲਏ, ਇਹਦੇ 'ਚ ਆਹ ਬਚੇ ਹੋਏ ਚੌਲ ਜਿਹੜੇ ਇਹ ਪਾ ਦਿੰਦੇ ਹਾਂ, ਠੀਕ ਹੈ ਜੀ। ਸੋ ਇਹ ਸ਼ੈਫ ਨੇ ਜਿਹੜੇ ਰਾਈਸ ਯੂਜ਼ ਕੀਤੇ ਨੇ ਇਹ ਨੇ ਜੀ ਇੰਡੀਆ ਗੇਟ ਬਾਸਮਤੀ ਰਾਈਸ। ਚਲੋ ਜੀ, ਇਹ ਬੋਇਲਡ ਰਾਈਸ 'ਚ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਠੀਕ ਹੈ, ਮਜ਼ੇਦਾਰ ਬਣਾਉਣ ਵਾਸਤੇ, ਠੀਕ ਹੈ। ਇੱਕ ਛੋਟਾ ਚਮਚ ਪਾਓ, ਲੂਣ ਪਾਓ ਇਹਦੇ 'ਚ, ਠੀਕ ਹੈ, ਜ਼ਿਆਦਾ ਨਹੀਂ ਥੋੜ੍ਹਾ ਜਿਹਾ ਪਾਓ ਇਹਦੇ 'ਚ। ਕਾਲਾ ਲੂਣ ਇਹ ਵੀ ਪਾਉਣਾ ਜ਼ਰੂਰੀ ਹੈ, ਅੱਧਾ ਛੋਟਾ ਚਮਚ, ਠੀਕ ਹੈ ਜੀ। ਹੁਣ ਇਹਨੂੰ ਕਰ ਲਾਂਗੇ ਮਿਕਸ। ਵਾਹ, ਸਭ ਤੋਂ ਵਧੀਆ ਚੀਜ਼ ਜਿਹੜੀ ਹੈ ਸਰੋਂ ਦਾ ਤੇਲ ਦਾ ਜਿਹੜਾ ਫਲੇਵਰ ਹੈ ਨਾ, ਉਹ ਤੁਸੀਂ ਦੇਖੋਗੇ ਤੁਹਾਨੂੰ ਮਜ਼ਾ ਆ ਜਾਏਗਾ ਇਹਦੇ 'ਚ। ਵਾਹ, ਹੁਣ ਗੈਸ ਬੰਦ ਅਤੇ ਸਾਡੀ ਡਿਸ਼ ਦੀ ਤਿਆਰੀ ਸ਼ੁਰੂ, ਠੀਕ ਹੈ ਜੀ। ਇਹ ਬੋਲ ਲੈਂਦੇ ਵੱਡਾ ਵਾਲਾ, ਇੱਕਦਮ ਫਟਾਫਟ ਸਾਇਰਾ ਜੀ, ਤੁਸੀਂ ਦੇਖੋ ਹੁਣ ਮਜ਼ਾ ਤਾਂ ਹੁਣ ਆਏਗਾ ਅਸਲੀ। ਇਹਨੂੰ ਕੱਢ ਲਈਏ। ਹੁਣ ਜਿਹੜੀ ਅਸੀਂ ਇਮਲੀ ਦੀ ਚਟਨੀ ਬਣਾਈ ਸੀ ਵੇਲ ਪੂਰੀ 'ਚ ਪਾਉਂਦੇ, ਹੁਣ ਅਸੀਂ ਵੈਸਟ ਚਲੇ ਜਾਂਦੇ ਹਾਂ। ਪਹਿਲਾਂ ਈਸਟ ਦਾ ਇੱਕ ਫਲੇਵਰ ਦਿੱਤਾ, ਹੁਣ ਵੈਸਟ ਚਲੇ ਜਾਂਦੇ। ਆਹ ਸਵੀਟ ਐਂਡ ਸਾਰ ਇਮਲੀ ਦੀ ਚਟਨੀ ਪਾਤੀ। ਵਾਹ, ਹੁਣ ਆਏਗਾ ਮਜ਼ਾ। ਹੁਣ ਇਹਦੇ 'ਚ ਆਹ ਹਰੀ ਵਾਲੀ ਚਟਨੀ ਪਾਤੀ। ਵਾਹ ਜੀ ਵਾਹ, ਕੀ ਬਾਤ ਹੈ। ਥੋੜ੍ਹੇ ਜਿਹੇ ਪਿਆਜ਼ ਪਾ ਦਈਏ ਹੁਣ ਇਹਦੇ 'ਚ, ਆਹ ਗੰਢੇ ਕੱਟੇ ਹੋਏ ਨੇ ਇਹਦੇ 'ਚ ਇੱਕ ਛੋਟਾ। ਆ ਲਓ ਜੀ ਟਮਾਟਰ, ਵਾਹ ਇੱਕ ਵੱਡਾ ਟਮਾਟਰ, ਇੱਕ ਹਰੀ ਮਿਰਚ, ਦੋ ਤਿੰਨ ਜੇ ਤਿੱਖਾ ਖਾਂਦੇ ਹੋ ਸਾਰਾ ਜੀ, ਤਿੱਖਾ ਖਾਂਦੇ ਹੋ, ਮੂੰਹ 'ਚ ਪਾਣੀ ਆ ਰਿਹਾ ਸ਼ੈਫ, ਆ ਰਿਹਾ। ਨਿੰਬੂ ਪਾਤਾ ਜੀ, ਆ ਲਓ ਜੀ, ਆ ਕੀ ਬਾਤ ਹੈ। ਥੋੜ੍ਹਾ ਜਿਹਾ ਧਨੀਆ, ਹਾਂ ਹੁਣ ਮੈਨੂੰ ਨਾ ਥੋੜ੍ਹਾ ਜਿਹਾ ਮੁਰਮੁਰਾ ਅਤੇ ਉਹ ਫਰਸਾਨ ਦੇ ਦਿਉ, ਨਮਕੀਨ ਜੀ, ਅਤੇ ਮੈਂ ਵੀ ਇੰਸਪਾਇਰ ਹੀ ਹੋਇਆ, ਸੋਨੀਆ ਜੀ ਦਾ ਇੰਸਪਾਇਰ ਹੋਇਆ, ਠੀਕ ਹੈ। ਇਹ ਲਾਸਟ ਮਿੰਟ 'ਚ ਪਾਉਣਾ, ਓਕੇ, ਆਹ ਮੁਰਮੁਰਾ ਪਾਤਾ, ਇਹ ਵੀ ਰਾਈਸ ਹੀ ਹੈ, ਪਫਡ ਰਾਈਸ, ਰਾਈਟ, ਔਰ ਨਮਕੀਨ ਦੇ ਦਿਉ ਜੀ। ਜੀ ਜੀ ਸ਼ੈਫ, ਲਓ ਜੀ ਦੇ ਯੂ, ਨਮਕੀਨ ਆ ਗਿਆ ਜੀ, ਇਹ ਨਮਕੀਨ ਪਾਤਾ ਹੈ ਜੀ। ਵਾਹ, ਇਹ ਮਜ਼ੇਦਾਰ ਚੀਜ਼, ਇਹ ਸੋਨੀਆ ਜੀ ਨੇ ਜੋ ਸੇਵ ਪਾਇਆ ਸੀ ਅਸੀਂ ਪਾਤਾ। ਵਾਹ, ਹੁਣ ਸਾਰਾ ਜੀ ਮਿਕਸ ਕਰੋ ਜੀ। ਵਾਹ, ਇਹ ਲਓ ਜੀ, ਹੁਣ ਇਸ ਤੋਂ ਵਧੀਆ ਮਜ਼ੇਦਾਰ ਡਿਸ਼ ਬਣ ਨਹੀਂ ਸਕਦੀ। ਲਿਆਓ, ਸਰਵ ਕਰ ਦਈਏ ਇਹਨੂੰ। ਵਾਹ, ਇੱਕ ਆ ਲਓ ਜੀ, ਬਣਾ ਕੇ ਇਮੀਡੀਏਟਲੀ ਤੁਸੀਂ ਸਰਵ ਕਰਨਾ, ਕਿਉਂਕਿ ਜਿਹੜਾ ਮੁਰਮੁਰਾ ਹੈ ਨਾ ਰਾਈਸ ਜਾਂ ਪਫਡ ਰਾਈਸ, ਉਹ ਬਹਿ ਜਾਏਗਾ ਨਹੀਂ, ਸੌਗੀ ਸੌਗੀ, ਹਾਂ ਸੌਗੀ ਹੋ ਜਾਏਗਾ। ਹੁਣ ਥੋੜ੍ਹਾ ਜਿਹਾ ਕਰੰਚੀ ਰੱਖਣ ਵਾਸਤੇ ਤੁਸੀਂ ਇਹਨੂੰ ਫਟਾਫਟ ਇੱਕਦਮ ਸਰਵ ਕਰਨਾ, ਥੋੜ੍ਹੀ ਜਿਹੀ ਹਰੀ ਚਟਨੀ ਪਾ ਦਿਉ, ਕਿਉਂਕਿ ਇੱਥੇ ਜਦੋਂ ਚਾਟ ਵਰਗਾ ਫਾਰਮੂਲਾ ਆਏ ਨਾ, ਉਦੋਂ ਬੰਦਿਆਂ ਨੂੰ ਚਾਹੀਦਾ ਹੁੰਦਾ ਹੈ। ਵਾਹ, ਆ ਲਓ ਜੀ, ਟਮਾਟਰ ਹੈਗੇ ਥੋੜ੍ਹੇ ਜਿਹੇ, ਇਹ ਪਾ ਦਈਏ, ਪਾ ਜੀ, ਲਓ ਜੀ,
ਇਹ ਸਾਡਾ ਭੇਲ ਪੂਰੀ ਰਾਈਸ ਤਿਆਰ ਆ। ਇਹਦੇ 'ਚ ਸੇਬ ਪਾ ਦਿਓ। ਹੁਣ ਸੋਨੀਆ ਜੀ ਨੇ ਮਿੱਠਾ ਬਣਾਇਆ, ਅਸੀਂ ਥੋੜ੍ਹਾ ਚਟਪਟਾ ਮਜ਼ੇਦਾਰ ਚੀਜ਼ ਬਣਾ ਲਈ। ਸਾਰਾ ਦਿਸ ਇਜ਼ ਫੋਰ ਯੂ। ਯੈਸ ਜੀ, ਸਾਡੀ ਡਿਸ਼ ਹੋ ਗਈ ਜੀ ਤਿਆਰ ਇੱਕਦਮ। ਸ਼ੈਫ, ਵੈਸੇ ਤਾਂ ਮੇਰੇ ਕੋਲ ਰੋਕਿਆ ਨਹੀਂ ਜਾ ਰਿਹਾ, ਪਰ ਜੇ ਕਿਸੇ ਨੇ ਜਲਦੀ ਜਲਦੀ 'ਚ ਕੋਈ ਸਟੈਪ ਮਿਸ ਕਰ ਦਿੱਤਾ ਹੈ, ਉਹਦੇ ਲਈ ਇੱਕ ਕੁਇਕ ਰੀਕੈਪ ਦਿਖਾ ਦਿੰਦੇ। ਭੇਲਪੂਰੀ ਰਾਈਸ ਬਣਾਉਣ ਲਈ ਤੁਹਾਨੂੰ ਚਾਹੀਦਾ ਹੈ ਸੌਂਫ ਤੇ ਇਮਲੀ ਵਾਲਾ ਗੁੜ, ਲਾਲ ਮਿਰਚਾਂ, ਆਮਚੂਰ ਪਾਊਡਰ, ਕਾਲਾ ਨਮਕ, ਸਾਦਾ ਨਮਕ, ਸ਼ੂਗਰ, ਸਰੋਂ ਦਾ ਤੇਲ, ਜੀਰਾ, ਉਬਾਲੇ ਹੋਏ ਆਲੂ, ਮਟਰ, ਬੋਇਲਡ ਰਾਈਸ, ਚੌਪਡ ਪਿਆਜ਼, ਚੌਪਡ ਟਮਾਟਰ, ਬਾਰੀਕ ਕੱਟੀ ਹੋਈ ਹਰੀ ਮਿਰਚ, ਲੈਮਨ ਜੂਸ, ਧਨੀਆ, ਨਮਕੀਨ ਅਤੇ ਮੁਰਮੁਰਾ। ਭੇਲਪੂਰੀ ਰਾਈਸ ਬਣਾਉਣ ਲਈ ਇੱਕ ਪੈਨ ਵਿੱਚ ਸੌਂਫ ਤੇ ਇਮਲੀ ਵਾਲਾ ਗੁੜ ਪਾਓ, ਉਸ 'ਚ ਥੋੜਾ ਪਾਣੀ ਪਾਓ, ਥੋੜੀਆਂ ਲਾਲ ਮਿਰਚਾਂ, ਅਮਚੂਰ ਪਾਊਡਰ ਅਤੇ ਥੋੜਾ ਕਾਲਾ ਨਮਕ ਤੇ ਸਾਦਾ ਨਮਕ ਵੀ ਪਾ ਦਿਓ। ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਇਸ ਨੂੰ ਮੱਧਮ ਆਂਚ ਤੇ ਥੋੜਾ ਪਤਲਾ ਹੋਣ ਤੱਕ ਪਕਾਓ। ਫਿਰ ਇਸ 'ਚ ਥੋੜੀ ਸ਼ੂਗਰ ਐਡ ਕਰ ਦਿਓ। ਇਮਲੀ ਦੀ ਚਟਨੀ ਤਿਆਰ ਹੈ। ਫਿਰ ਇੱਕ ਹੋਰ ਕੜਾਈ 'ਚ ਥੋੜਾ ਜਿਹਾ ਸਰੋਂ ਦਾ ਤੇਲ ਲਓ, ਉਸ 'ਚ ਥੋੜਾ ਜੀਰਾ ਪਾ ਕੇ ਉਸ ਨੂੰ ਭੁੰਨ ਲਓ ਤੇ ਫਿਰ ਉਸ 'ਚ ਥੋੜੇ ਜਿਹੇ ਉਬਲੇ ਆਲੂ, ਥੋੜੇ ਮਟਰ ਪਾ ਕੇ ਉਸ ਨੂੰ ਥੋੜੀ ਦੇਰ ਤੱਕ ਪਕਾ ਲਓ। ਦੋਨਾਂ ਨੂੰ ਥੋੜਾ ਪਕਾਉਣ ਦੇ ਬਾਅਦ ਉਸ 'ਚ ਬੋਇਲਡ ਰਾਈਸ ਐਡ ਕਰ ਲਓ ਤੇ ਉਸ ਦੇ ਨਾਲ ਹੀ ਥੋੜੀਆਂ ਲਾਲ ਮਿਰਚਾਂ, ਸਾਦਾ ਨਮਕ ਤੇ ਕਾਲਾ ਨਮਕ ਮਿਕਸ ਕਰ ਲਓ। ਸਾਰੀ ਸਮੱਗਰੀ ਨੂੰ ਪਕਾਉਣ ਦੇ ਬਾਅਦ ਗੈਸ ਬੰਦ ਕਰ ਦਿਓ। ਇਸ ਸਾਰੀ ਸਮੱਗਰੀ ਨੂੰ ਇੱਕ ਬੋਲ 'ਚ ਪਾਓ ਤੇ ਉਸ ਵਿੱਚ ਇਮਲੀ ਵਾਲੀ ਚਟਨੀ ਤੇ ਹਰੀ ਚਟਨੀ ਪਾ ਕੇ ਥੋੜੇ ਚੌਪਡ ਪਿਆਜ਼, ਚੌਪਡ ਟਮਾਟਰ, ਬਰੀਕ ਕੱਟੀ ਹੋਈ ਹਰੀ ਮਿਰਚ, ਥੋੜਾ ਨਿੰਬੂ ਦਾ ਰਸ ਤੇ ਧਨੀਆ ਪਾ ਦਿਓ। ਉਸ 'ਚ ਨਮਕੀਨ ਤੇ ਮੁਰਮੁਰੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਤੁਹਾਡੇ ਭੇਲਪੂਰੀ ਰਾਈਸ ਬਣ ਕੇ ਤਿਆਰ ਨੇ। ਸਾਰਾ ਜੀ, ਸਾਰਿਆਂ ਨੇ ਰੈਸਿਪੀ ਦੇਖ ਲਈ ਹੁਣ ਜੀ, ਤੇ ਮੈਂ ਤੁਹਾਡੇ ਵਾਸਤੇ ਥੋੜੀ ਤਿਆਰ ਵੀ ਕਰ ਲਈਏ। ਮੈਨੂੰ ਪਤਾ ਚੱਲਿਆ ਕਿ ਤੁਹਾਡੇ ਮੂੰਹ 'ਚ ਬੜਾ ਪਾਣੀ ਆ ਰਿਹਾ ਸੀ ਜਦੋਂ ਮੈਂ ਬਣਾ ਰਿਹਾ ਸੀ। ਮੈਂ ਪੂਰੇ ਟੇਸਟ ਕਰਨੀ ਤੇ ਕੱਟ ਹੀ ਗੱਲਾਂ ਕੀਤੀ ਟੇਸਟ ਕਰਨਾ ਹੋਣੀ ਹੈ। ਚਲੋ ਜੀ, ਚੱਕ ਮੈਂ ਕਹਾਂ ਹਾਂ ਜੀ, ਇਹ ਤੁਹਾਡੇ ਵਾਸਤੇ। ਥੈਂਕ ਯੂ। ਮੈਂ ਕਿ ਮੈਂ ਥੋੜਾ ਜਨਰਸ ਰਹਿ ਰਿਹਾ ਸ਼ਾਇਰਾਂ ਨਾਲ, ਕਿਉਂਕਿ ਇਹਨੂੰ ਮਤਲਬ ਪਾਣੀ ਤੋਂ ਅੱਗੇ ਇੱਕ ਸਟੈਪ ਅੱਗੇ ਗਈ ਆ ਪਾਸਤਾ ਬਣਾਉਣ 'ਚ। ਹੈ ਇਹ ਜੀ, ਖਾ ਕੇ ਦੇਖੋ ਹੁਣ ਤੁਸੀਂ ਕੁਇਕ ਰੈਸਿਪੀ। So good, chef. Hana? It's my type of thing. Hana? Mm. It is absolutely brilliant. Sonia ji, tusi bhi khao. Te Saira ji, tusi saade show nu agge batao. Main agge nahi bata pa rahi hale show. Bahut hi zyada yummy. Right, Sonia ji? Bilkul. So good, right? Bachcha ne tiffin le best hai. Yes, bachcha da tiffin le bahut best hai. Je kuch kar bat jaye, onu utilize karan le bahut bahut best hai. I think, chef. Ji. Eh pura ਜਿਹੜਾ ਤੁਸੀਂ ਬਣਾਇਆ ਬੋਲ, ਇਹ ਤੁਹਾਡੇ ਵਾਸਤੇ। ਓਕੇ, ਇੱਕ ਛੋਟੀ ਜਿਹੀ ਬ੍ਰੇਕ ਲੈ ਲਾਂ ਮੈਂ ਜੀ। ਆਈ ਵਾਂਟ ਟੂ ਸਿਟ ਐਂਡ ਈਟ। ਸ਼ੋਰ, ਇੱਕ ਛੋਟੀ ਜਿਹੀ ਬ੍ਰੇਕ ਅਸੀਂ ਲੈਨੇ ਆ। ਤੁਸੀਂ ਆਪਣੀ ਘਰੇ ਰੈਸਿਪੀ ਬਣਾਓ, ਖਾਓ, ਇੰਜੋਏ ਕਰੋ। ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਵੈਲਕਮ ਬੈਕ ਆਫਟਰ ਦ ਸ਼ਾਰਟ ਬ੍ਰੇਕ। ਤੁਸੀਂ ਦੇਖ ਰਹੇ ਹੋ ਜੀ ਜ਼ਾਇਕਿਆ ਦਾ ਹੈਵਨ, ਪੰਜਾਬ ਦੇ ਸੁਪਰ ਸ਼ੈਫ ਸੀਜ਼ਨ 7। ਸਾਡੇ ਸ਼ੋਅ ਦੇ ਸਮਾਰਟ ਹੋਮ ਪਾਰਟਨਰ ਨੇ ਹਾਇਰ ਇਨਸਪਾਇਰਡ ਲਿਵਿੰਗ, ਬਾਸਮਤੀ ਰਾਈਸ ਪਾਰਟਨਰ ਨੇ ਇੰਡੀਆ ਗੇਟ, ਬਾਸਮਤੀ ਰਾਈਸ ਸੇ ਨੋ ਕੰਪਰੋਮਾਈਜ਼, ਮਿਓਨੀਜ਼ ਔਰ ਕੈਚਅਪ ਪਾਰਟਨਰ ਨੇ ਕ੍ਰਮਿਕਾ ਫੂਡਸ, ਦ ਟੇਸਟ ਯੂ ਨੋ, ਦ ਟੇਸਟ ਯੂ ਲਵ, ਕੁਕਿੰਗ ਆਇਲ ਪਾਰਟਨਰ ਨੇ ਫੋਰਚੂਨ ਕੱਚੀ ਘਾਣੀ ਸ਼ੁੱਧ ਸਰਸੋਂ ਦਾ ਤੇਲ, ਸਵਾਦ ਔਰ ਸ਼ੁੱਧਤਾ ਦੀ ਅਟੂਟ ਪਰੰਪਰਾ, ਸਨੈਕਸ ਪਾਰਟਨਰ ਨੇ ਪ੍ਰਿਆ ਗੋਲਡ ਮਾਰੀਲਾਈਟ ਬਿਸਕਿਟ, ਸਭ ਕਾ ਮਾਰੀ ਏਕ, ਐਂਡ ਬੋਰੋਸਿਲ, ਪ੍ਰਿਪੇਅਰ, ਕੁੱਕ, ਸਰਵ ਵਿਦ ਬੋਰੋਸਿਲ, ਪਰਫਾਰਮਸ ਬਿਊਟੀਫੁਲੀ। ਸਾਡੇ ਸ਼ੋਅ ਦੇ ਵਾਰਡਰੋਬ ਸਪੋਂਸਰ ਨੇ ਰਿਤਿਕਾ ਸੇਠ ਸਾਨੀ, ਜਹਾਪਨਾ pantaloons and jewelry is sponsored by fashioncraft.com. all right, so chef ji, we had an amazing episode ji. bilkul, ਇਹਦੇ ਵਿੱਚ ਨਮਕੀਨ ਦੀ ਬਰਫੀ ਵੀ ਬਣੀ, ਮਜ਼ਾ ਆ ਗਿਆ ਇੱਕਦਮ, ਬਹੁਤ ਵਧੀਆ। ਇੱਥੇ ਅਸੀਂ ਈਸਟ ਮੀਟਸ ਵੈਸਟ ਵਾਲੀ ਬੇਲ ਪੂਰੀ ਵੀ ਇੱਕਦਮ ਖਾਦੀ, ਬਿਲਕੁਲ ਇੱਕਦਮ। so i think this episode was fun, right? yes, absolutely, ਬਹੁਤ ਮਜ਼ਾ ਆਇਆ। ਬਿਲਕੁਲ, ਕਿਉਂਕਿ ਸੋਨੀਆ ਜੀ ਤੁਸੀਂ ਇੰਨੀ ਸਵਾਦ ਸਵਾਦ ਬਰਫੀ ਦੇ ਨਾਲ ਸਾਡੇ ਸਾਰਿਆਂ ਦੇ ਮੂੰਹ ਮਿੱਠਾ ਕੀਤਾ, ਇੰਨੀ ਮਿਠਾਸ ਘੋਲ ਦਿੱਤੀ ਇਸ ਐਪੀਸੋਡ ਦੇ ਵਿੱਚ, ਸੋ ਸਾਡਾ ਵੀ ਕੁਝ ਫਰਜ਼ ਬਣਦਾ ਹੈ, ਅਸੀਂ ਵੀ ਤੁਹਾਨੂੰ ਕੁਝ ਗਿਫਟ ਦੇਣਾ ਚਾਹੁੰਦੇ ਆ। ਐਂਡ ਆਈ ਥਿੰਕ ਸ਼ੈਫ, ਯੂ ਡੂ ਦ ਆਨਰਸ। ਯੈਸ, ਐਂਡ ਆਈ ਵਿਲ ਅਨਾਉਂਸ। ਯੈਸ ਜੀ, ਸੋ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਰਿਹਾ ਜੀ ਹਾਇਰ ਰੈਫਰਿਜਰੇਟਰ ਦੇ ਵੱਲੋਂ ਇੱਕ ਸ਼ਾਨਦਾਰ ਰੈਫਰਿਜਰੇਟਰ, ਵਾਹ ਕੀ ਬਾਤ ਹੈ, ਇਟਸ ਅ ਬਾਟਮ ਮਾਊਂਟਡ ਰੈਫਰਿਜਰੇਟਰ, ਵਾਹ ਜੀ ਵਾਹ।
ਲਓ ਹਾਇਰ ਇਨਸਪਾਇਰਡ ਲਿਵਿੰਗ ਦੇ ਵੱਲੋਂ ਮਿਲ ਰਿਹਾ ਜੀ ਇੱਕ ਸ਼ਾਨਦਾਰ ਰੈਫਰਿਜਰੇਟਰ ਟੂ ਸੋਨੀਆ ਜੀ ਹਾਇਰ ਰੈਫਰਿਜਰੇਟਰ ਜੋ ਭਾਰਤ ਚ ਬਣਿਆ ਹੈ ਤੇ ਭਾਰਤ ਲਈ ਬਣਿਆ ਹੈ ਆਲਰਾਈਟ ਅਪ ਨੈਕਸਟ ਇਜ਼ ਇੰਡੀਆ ਗੇਟ ਬਾਸਮਤੀ ਰਾਈਸ ਵੱਲੋਂ ਇੱਕ ਸ਼ਾਨਦਾਰ ਗਿਫਟ ਹੈਂਪਰ ਇੰਡੀਆ ਗੇਟ ਬਾਸਮਤੀ ਰਾਈਸ ਸੇ ਨੋ ਕੰਪਰੋਮਾਈਜ਼ ਆਲਰਾਈਟ ਅਪ ਨੈਕਸਟ ਇਜ਼ ਕ੍ਰੈਪਿਟੋ ਵੱਲੋਂ ਇੱਕ ਸ਼ਾਨਦਾਰ ਗਿਫਟ ਹੈਂਪਰ ਲਓ ਜੀ ਵਾਹ ਅੱਗੇ ਵਧਦੇ ਹਾਂ ਜੀ ਨੈਕਸਟ ਇਜ਼ ਫੋਰਚੂਨ ਦੇ ਵੱਲੋਂ ਇੱਕ ਸ਼ਾਨਦਾਰ ਗਿਫਟ ਹੈਂਪਰ ਲਓ ਜੀ ਲਓ ਵਧੀਆ ਇਦਾਂ ਫੋਰਚੂਨ ਕੱਚੀ ਘਾਨੀ ਸ਼ੁੱਧ ਸਰਸੋਂ ਦਾ ਤੇਲ एंड नेक्स्ट इज प्रिया गोल्ड मारीलाइट दे वालों एक शानदार गिफ्ट हैंपर क्या बात है सारे गिफ्ट हैंपर लास्ट बट डेफिनेटली नॉट द लीस्ट तो हानू मिल रहा है जी बोरोसिल दे वालों एक शानदार मिक्सर ग्राइंडर एंड नाल ही एक ग्लासवेयर सेट वाह क्या बात है मैनु इंज लग रहा है कि भाई मैं भी पार्टिसिपेट कर ला है मैं भी so, देखो देखो जी ऐसे सारे बिल्कुल तैयार है लेकिन इस शो च पार्टिसिपेट करने का मतलब यही है एक तो तुहानू इत्थे प्लेटफॉर्म मिलता है बहुत वधिया जा तुसी अपनी जिंदगी च जे कुकिंग च रुचि रखते हो बहुत अगे जा सकते हो ठीक है जी नाल नाल तुहाडी हौसला अफजाई वास्ते भाई बहुत सारे जिन्ने साडे स्पोंसर आ वह भी तुहानू गिफ्ट देंदे आ मज़ा आउंदा ते भाई इस शो च मज़ेदार चीज़ां इहो हुंदियां ते मैनू लगदा जिन्हां ने मिस कीता उन्हां ने एक्चुअली कुछ मिस कीता बिल्कुल सही किया बट हले ते शेफ इस जर्नी दी शुरुआत हुई है अगे अगे देखो सानू किन्ना मजा आउंदा ऑडियंस नु भी बहुत मजा आएगा बिल्कुल मेनू इंज लगदा कि हले भी टाइम है हुन असी जी जी सोनी हुन मेरा गिफ्ट रह गया ने तुसी ते मेनू देते हुन मैं तुहानू दे ओह दैट्स रियली स्वीट दैट्स रियली स्वीट वाह मेनू भी गिफ्ट मिल रहे ने वधिया ऑलराइट थैंक यू सोनिया जी लो शेफ क्या बात है वाह ਮੈਨੂੰ ਵੀ ਬੜਾ ਵੱਡਾ ਜਿਹਾ ਗਿਫਟ ਹੈਂਪਰ ਮਿਲ ਗਿਆ ਇਹ ਤਾਂ ਮਜ਼ੇਦਾਰ ਜੀ ਚੀਜ਼ ਹੈ ਆਈ ਕੈਨ ਗੈਸ ਇਹਦੇ ਅੰਦਰ ਕੀ ਹੈ ਕੀ ਹੈ ਇਹਦੇ ਅੰਦਰ ਪੋਰਟਰੇਟ ਹੈ ਸ਼ੈਫ ਦਾ ਪੋਰਟਰੇਟ ਹੈ ਮੇਰੀ ਨਹੀਂ ਨਹੀਂ ਗਲਤ ਗਿਆ ਗਲਤ ਆਲਰਾਈਟ ਸੋਨੀਆ ਜੀ ਥੈਂਕ ਯੂ ਸੋ ਮੱਚ ਤੁਹਾਡੇ ਘਰ ਆ ਕੇ ਸਾਨੂੰ ਬਹੁਤ ਮਜ਼ਾ ਆਇਆ ਥੈਂਕ ਯੂ ਫॉर द ਗਿਫਟਸ ਐਂਡ ਇਹ ਜਿਹੜੀ ਰੈਸਿਪੀ ਹੈ ਜਿਵੇਂ ਕਿ ਸ਼ੈਫ ਨੇ ਕਹਿਤਾ ਇਹ ਵਾਇਰਲ ਹੋਣ ਵਾਲੀ ਹੈ ਹਰ ਘਰ ਦੇ ਵਿੱਚ ਬਣਨ ਵਾਲੀ ਹੈ ਐਂਡ ਔਨ ਦੈਟ ਨੋਟ ਆਈ ਥਿੰਕ ਸ਼ੈਫ ਤੁਸੀਂ ਇਜਾਜ਼ਤ ਲੈਣੇ ਆ ਬਿਲਕੁਲ ਤੇ ਇੱਥੇ ਜੀ ਸਵਾਦ ਦੇ ਸਫਰ 'ਚ ਅਸੀਂ ਅੱਗੇ ਵਧਦੇ ਆ ਠੀਕ ਹੈ ਜੀ ਅਸੀਂ ਦੋਵਾਂ ਨੇ ਮਿਲ ਕੇ ਖੱਪ ਵੀ ਪਾ ਲਿਆ ਸਾਡੇ ਕੰਟੈਸਟੈਂਟ ਸੋਨੀਆ ਜੀ ਨੇ ਲੈਵਲ ਵੀ ਅਪ ਕਰਤਾ ਹੁਣ ਅੱਗੇ ਜਿੰਨੇ ਕੰਟੈਸਟੈਂਟਸ ਆ ਉਹਨਾਂ ਨੂੰ ਸਤਰਕ ਰਹਿਣਾ ਪਏਗਾ ਰਾਈਟ ਬਿਲਕੁਲ ਸਹੀ ਭਾਈ ਸਵਾਦ ਦੇ ਸਫਰ 'ਚ ਅੱਗੇ ਵਧੀਏ ਹੁਣ ਬਿਲਕੁਲ ਜੀ ਇਸੇ ਦੇ ਨਾਲ ਵੇਲਾ ਹੋ ਗਿਆ ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਹਾਡੇ ਤੋਂ ਇਜਾਜ਼ਤ ਲੈਣ ਦਾ ਫੋਰ ਨਾਓ ਬਾਏ ਬਾਏ ਟੇਕ ਕੇਅਰ ਸਤਿ ਸ਼੍ਰੀ ਅਕਾਲ